ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਯਮ ਤੜਕਾ ਪੰਜਾਬੀ ਕੁਕਿੰਗ ਦੇ ਵਿੱਚ। ਅੱਜ ਬਣਾਵਾਂਗੇ ਆਪਾਂ ਗਾਜਰ ਦਾ ਬਹੁਤ ਹੀ ਟੇਸਟੀ ਅਤੇ ਖੱਟਾ ਮਿੱਠਾ ਅਚਾਰ। ਤੁਸੀਂ ਇਸ ਅਚਾਰ ਵਿੱਚ ਗੋਭੀ, ਸ਼ਲਗਮ ਵੀ ਕੱਟ ਕੇ ਪਾ ਸਕਦੇ ਹੋ, ਉਹਦੇ ਨਾਲ ਵੀ ਅਚਾਰ ਬਹੁਤ ਹੀ ਵਧੀਆ ਬਣਦਾ ਹੈ। ਪਰ ਅੱਜ ਮੈਂ ਅਚਾਰ ਸਿਰਫ ਗਾਜਰ ਨਾਲ ਬਣਾ ਰਹੀ ਹਾਂ। ਇਹ ਅਚਾਰ ਦੇਖਣ 'ਚ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ, ਜਿੰਨਾ ਦੇਖਣ 'ਚ ਵਧੀਆ ਹੈ ਖਾਣ 'ਚ ਉਸ ਤੋਂ ਜ਼ਰਾ ਟੇਸਟੀ ਹੈ। ਅਤੇ ਬੱਚਿਆਂ ਨੂੰ ਅਤੇ ਵੱਡਿਆਂ ਨੂੰ ਇਹ ਅਚਾਰ ਸਭ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਏਗਾ, ਬਹੁਤ ਹੀ ਟੇਸਟੀ ਅਚਾਰ ਬਣ ਕੇ ਤਿਆਰ ਹੁੰਦਾ ਹੈ। ਅਤੇ ਜਿਹੜੇ ਤਰੀਕੇ ਨਾਲ ਤੁਹਾਨੂੰ ਮੈਂ ਦੱਸਾਂਗੀ ਉਸ ਤਰੀਕੇ ਨਾਲ ਅਚਾਰ ਕਾਫੀ ਟਾਈਮ ਤੱਕ ਖਰਾਬ ਨਹੀਂ ਹੁੰਦਾ। ਅਗਰ ਤੁਹਾਨੂੰ ਮੇਰੀ ਰੈਸਪੀਜ਼ ਪਸੰਦ ਆਉਂਦੀਆਂ ਹਨ ਤਾਂ ਪਲੀਜ਼ ਮੇਰੇ ਚੈਨਲ ਯਮ ਤੜਕਾ ਪੰਜਾਬੀ ਕੁਕਿੰਗ ਨੂੰ ਜੋ ਸਬਸਕ੍ਰਾਈਬ ਕਰੋ ਅਤੇ ਨਾਲ ਲੱਗਦੇ ਬੈੱਲ ਆਈਕੋਨ ਜੋ ਪ੍ਰੈਸ ਕਰੋ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਅਤੇ ਆਓ ਗਾਜਰ ਦੇ ਅਚਾਰ ਦੀ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਅਤੇ ਅਚਾਰ ਬਣਾਉਣ ਵਾਸਤੇ ਮੈਂ 1.5 ਕਿਲੋ ਗਾਜਰਾਂ ਲਈਆਂ ਹਨ। ਅਤੇ ਗਾਜਰਾਂ ਨੂੰ ਮੈਂ ਚੰਗੀ ਤਰ੍ਹਾਂ ਨਾਲ ਛਿਲ ਕੇ ਧੋ ਕੇ ਅਤੇ ਇਸ ਤਰ੍ਹਾਂ ਲੰਬੇ ਲੰਬੇ ਪਤਲੇ ਪੀਸਾਂ ਵਿੱਚ ਕੱਟ ਲਿਆ ਹੈ। ਅਤੇ ਕੱਟਣ ਤੋਂ ਬਾਅਦ ਮੈਂ ਇਹਨਾਂ ਨੂੰ 3 ਤੋਂ 4 ਘੰਟੇ ਵਾਸਤੇ ਧੁੱਪ ਵਿੱਚ ਰੱਖ ਕੇ ਸੁਕਾ ਲਿਆ ਹੈ। ਧੁੱਪ ਵਿੱਚ ਰੱਖਣਾ ਬਹੁਤ ਹੀ ਜ਼ਰੂਰੀ ਹੈ। ਅਗਰ ਧੁੱਪ ਨਾ ਹੋਵੇ ਤੁਸੀਂ ਇਹਨਾਂ ਨੂੰ ਪੱਖੇ ਥੱਲੇ ਰੱਖ ਕੇ ਵੀ ਸੁਕਾ ਸਕਦੇ ਹੋ। ਗਾਜਰਾਂ ਨੂੰ ਸੁਕਾਉਣਾ ਬਹੁਤ ਹੀ ਜ਼ਰੂਰੀ ਹੈ, ਇਸ ਤਰੀਕੇ ਨਾਲ ਅਚਾਰ ਜਲਦੀ ਖਰਾਬ ਨਹੀਂ ਹੁੰਦਾ। ਇੱਥੇ ਮੈਂ ਸਿਰਕਾ ਲਿਆ ਹੈ 1/2 ਕੱਪ। ਸਿਰਕਾ ਤੁਸੀਂ ਵਾਈਟ ਜਾਂ ਫਿਰ ਬਲੈਕ ਕੋਈ ਵੀ ਲੈ ਸਕਦੇ ਹੋ। ਇਹਦੇ ਵਿੱਚ ਮੈਂ ਇਮਲੀ ਭਿਉਂ ਕੇ ਰੱਖੀ ਹੈ 100 ਗ੍ਰਾਮ, ਅਤੇ ਇਹ ਥੋੜ੍ਹੀ ਜਿਹੀ ਫੁੱਲ ਜਾਏਗੀ, ਫਿਰ ਆਪਾਂ ਇਹਨੂੰ ਮੈਸ਼ ਕਰਕੇ ਅਤੇ ਭੁੰਨ ਕੇ ਰੱਖ ਲਵਾਂਗੇ। ਅਤੇ 150 ਗ੍ਰਾਮ ਆਪਾਂ ਇੱਥੇ ਗੁੜ ਲਿਆ ਹੈ। ਗੁੜ ਨੂੰ ਮੈਂ ਇੱਥੇ ਕੁੱਟ ਕੇ ਰੱਖ ਲਿਆ ਹੈ, ਤੁਸੀਂ ਗੁੜ ਦੀ ਜਗ੍ਹਾ 'ਤੇ ਸ਼ੱਕਰ ਦਾ ਯੂਜ਼ ਵੀ ਕਰ ਸਕਦੇ ਹੋ। ਅਦਰਕ ਲਸਣ ਲਿਆ ਹੈ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਨਾਲ ਕੁੱਟ ਲਿਆ ਹੈ। ਅਦਰਕ ਲਸਣ ਕੁੱਟਣ ਤੋਂ ਬਾਅਦ ਟੋਟਲ 4 ਵੱਡੇ ਚਮਚ ਹੋਣੇ ਚਾਹੀਦੇ ਹਨ, ਇਹਦੇ ਨਾਲ ਫਲੇਵਰ ਬਹੁਤ ਹੀ ਵਧੀਆ ਆਉਂਦਾ ਹੈ ਅਚਾਰ ਦਾ। 1/2 ਕਟੋਰੀ ਲਈ ਹੈ ਸਰ੍ਹੋਂ ਦੇ ਤੇਲ ਦੀ। ਅਚਾਰ ਹਮੇਸ਼ਾ ਸਰ੍ਹੋਂ ਦੇ ਤੇਲ ਵਿੱਚ ਹੀ ਵਧੀਆ ਲੱਗਦਾ ਹੈ। ਤੁਸੀਂ ਕੋਈ ਵੀ ਅਚਾਰ ਬਣਾਓਗੇ ਉਹਦੇ ਵਿੱਚ ਸਰ੍ਹੋਂ ਦਾ ਤੇਲ ਹੀ ਵਧੀਆ ਲੱਗਦਾ ਹੈ। 2 ਵੱਡੇ ਚਮਚ ਰਾਈ ਦਾ ਪਾਊਡਰ ਲਿਆ ਹੈ, ਬਹੁਤ ਜ਼ਿਆਦਾ ਬਰੀਕ ਨਹੀਂ ਕੀਤਾ, ਦਰਦਰਾ ਜਿਹਾ ਪੀਸ ਲਿਆ ਹੈ। ਰਾਈ ਇਹਦੇ ਵਿੱਚ ਪਾਉਣਾ ਬਹੁਤ ਹੀ ਜ਼ਰੂਰੀ ਹੈ। ਅਤੇ ਬਾਕੀ ਦੇ ਮਸਾਲੇ ਆਪਾਂ ਤੁਹਾਨੂੰ ਨਾਲ ਨਾਲ ਦੱਸ ਦੇਵਾਂਗੇ ਜਦੋਂ ਆਪਾਂ ਅਚਾਰ ਬਣਾਵਾਂਗੇ। ਹੁਣ ਗੈਸ ਦੇ ਉੱਪਰ ਮੈਂ ਕੜਾਈ ਰੱਖੀ ਹੈ ਅਤੇ ਕੜਾਈ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾ ਦੇਵਾਂਗੇ। ਤੁਸੀਂ ਸਰ੍ਹੋਂ ਦਾ ਤੇਲ ਘੱਟ ਵੀ ਅਚਾਰ ਵਿੱਚ ਪਾ ਸਕਦੇ ਹੋ, ਪਰ ਜੇ ਤੁਸੀਂ ਅਚਾਰ ਨੂੰ ਬਹੁਤ ਜ਼ਿਆਦਾ ਟਾਈਮ ਤੱਕ ਰੱਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਤੇਲ ਇਹਦੇ ਵਿੱਚ 1/2 ਕਟੋਰੀ ਪਾਉਣਾ ਹੀ ਪਏਗਾ। ਤੇਲ ਹੁਣ ਚੰਗੀ ਤਰ੍ਹਾਂ ਨਾਲ ਗਰਮ ਹੋ ਚੁੱਕਿਆ ਹੈ, ਹੁਣ ਆਪਾਂ ਫਲੇਮ ਨੂੰ ਬਿਲਕੁਲ ਲੋਅ ਕਰ ਦੇਵਾਂਗੇ। ਤੇਲ ਨੂੰ ਹਲਕਾ ਠੰਡਾ ਕਰਾਂਗੇ, ਇਹਦੇ ਵਿੱਚ ਪਾਵਾਂਗੇ 1/2 ਚਮਚ ਜੀਰਾ ਅਤੇ ਜੀਰੇ ਨੂੰ ਆਪਾਂ ਗੋਲਡਨ ਹੋਣ ਤੱਕ ਫਰਾਈ ਕਰਾਂਗੇ। ਤਾਂ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੁੱਟਿਆ ਹੋਇਆ ਅਦਰਕ ਅਤੇ ਲਸਣ। ਤੁਸੀਂ ਅਚਾਰ ਦੇ ਵਿੱਚ ਪਿਆਜ਼ ਵੀ ਪਾ ਸਕਦੇ ਹੋ, ਪਰ ਅਦਰਕ ਲਸਣ ਨਾਲ ਅਚਾਰ ਜਲਦੀ ਖਰਾਬ ਨਹੀਂ ਹੁੰਦਾ, ਪਿਆਜ਼ ਵਾਲਾ ਅਚਾਰ ਜਲਦੀ ਖਰਾਬ ਹੋ ਜਾਂਦਾ ਹੈ, ਇਸ ਕਰਕੇ ਆਪਾਂ ਅਦਰਕ ਲਸਣ ਦਾ ਯੂਜ਼ ਕੀਤਾ ਹੈ। ਅਤੇ ਅਦਰਕ ਲਸਣ ਪਾ ਕੇ ਆਪਾਂ ਇਹਨੂੰ ਗੋਲਡਨ ਜਿਹਾ ਹੋਣ ਤੱਕ ਫਰਾਈ ਕਰਨਾ ਹੈ। ਅਦਰਕ ਲਸਣ ਨੂੰ ਬਿਲਕੁਲ ਕੱਚਾ ਨਹੀਂ ਰੱਖਣਾ, ਗੋਲਡਨ ਹੋਣ ਤੱਕ ਆਪਾਂ ਲਸਣ ਨੂੰ ਫਰਾਈ ਕਰ ਲਵਾਂਗੇ। ਲਸਣ ਦਾ ਕਲਰ ਹੁਣ ਗੋਲਡਨ ਜਿਹਾ ਹੋਣਾ ਸ਼ੁਰੂ ਹੋ ਗਿਆ ਹੈ ਅਤੇ ਇਸ ਟਾਈਮ 'ਤੇ ਆਪਾਂ ਇਹਦੇ ਵਿੱਚ ਪੀਸੀ ਹੋਈ ਰਾਈ ਪਾਵਾਂਗੇ, ਕਿਉਂਕਿ ਰਾਈ ਪਾ ਕੇ ਥੋੜ੍ਹਾ ਜਿਹਾ ਆਪਾਂ ਹਲੇ ਨੂੰ ਹੋਰ ਫਰਾਈ ਕਰਾਂਗੇ ਅਤੇ ਲਸਣ ਉਸ ਟਾਈਮ 'ਤੇ ਗੋਲਡਨ ਹੋ ਜਾਏਗਾ। ਹੁਣ ਆਪਾਂ ਇਹਨੂੰ ਵੀ 1 ਮਿੰਟ ਵਾਸਤੇ ਫਰਾਈ ਕਰ ਲਵਾਂਗੇ। ਅਦਰਕ ਲਸਣ ਅਤੇ ਰਾਈ ਹੁਣ ਚੰਗੀ ਤਰ੍ਹਾਂ ਨਾਲ ਫਰਾਈ ਹੋ ਗਏ ਹਨ ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਦਾ, ਆਪਾਂ ਇੱਥੇ 1 ਚਮਚ ਲਿਆ ਹੈ, ਇੰਨਾ ਕਲਰ ਬਹੁਤ ਹੀ ਵਧੀਆ ਆਉਂਦਾ ਹੈ। 1/2 ਚਮਚ ਪਾਵਾਂਗੇ ਇਹਦੇ ਵਿੱਚ ਆਪਾਂ ਲਾਲ ਮਿਰਚ ਦਾ ਪਾਊਡਰ। ਲਾਲ ਮਿਰਚ ਦਾ ਪਾਊਡਰ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ ਅਤੇ ਫਲੇਮ ਨੂੰ ਆਪਾਂ ਹਲੇ ਲੋਅ ਰੱਖਿਆ ਹੈ ਅਤੇ ਲੋਅ ਫਲੇਮ ਦੇ ਉੱਪਰ ਆਪਾਂ ਹਲਕਾ ਜਿਹਾ ਮਿਰਚ ਨੂੰ ਭੁੰਨਾਂਗੇ, ਬਹੁਤ ਜ਼ਿਆਦਾ ਨਹੀਂ ਇਹਨੂੰ ਫਰਾਈ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਫਟਾਫਟ ਪਾ ਦੇਵਾਂਗੇ ਗਾਜਰਾਂ ਜਿਹੜੀਆਂ ਆਪਾਂ ਕੱਟ ਕੇ ਸੁਕਾ ਕੇ ਰੱਖੀਆਂ ਸੀਗੀਆਂ ਉਹ ਪਾਵਾਂਗੇ। ਕਸ਼ਮੀਰੀ ਲਾਲ ਮਿਰਚ ਪਾ ਕੇ ਬਹੁਤ ਜ਼ਿਆਦਾ ਟਾਈਮ ਤੱਕ ਫਰਾਈ ਨਹੀਂ ਕਰਨਾ, ਹਲਕਾ ਜਿਹਾ ਫਰਾਈ ਕਰਕੇ ਨਾਲ ਇਹਦੇ ਵਿੱਚ ਗਾਜਰਾਂ ਪਾ ਦੇਣੀਆਂ ਹਨ। ਅਗਰ ਆਪਾਂ ਮਿਰਚ ਨੂੰ ਜ਼ਿਆਦਾ ਟਾਈਮ ਤੱਕ ਫਰਾਈ ਕਰਾਂਗੇ ਤਾਂ ਉਹਦਾ ਕਲਰ ਜਿਹੜਾ ਹੈ ਮਿਰਚ ਦਾ ਉਹ ਬਲੈਕ ਹੋ ਜਾਏਗਾ, ਯਾਨੀ ਕਾਲਾ ਹੋ ਜਾਏਗਾ, ਜਿਹਦੇ ਨਾਲ ਕਿ ਅਚਾਰ ਦਾ ਕਲਰ ਵਧੀਆ ਨਹੀਂ ਆਉਂਦਾ। ਇਸ ਕਰਕੇ ਆਪਾਂ ਫਟਾਫਟ ਇਹਦੇ ਵਿੱਚ ਗਾਜਰਾਂ ਪਾ ਕੇ ਅਤੇ ਇਹਨੂੰ ਮਿਕਸ ਕਰ ਦੇਵਾਂਗੇ। ਹੁਣ ਆਪਾਂ ਫਲੇਮ ਨੂੰ ਮੀਡੀਅਮ ਕਰ ਦਿੱਤਾ ਹੈ ਅਤੇ ਮੀਡੀਅਮ ਫਲੇਮ ਦੇ ਉੱਪਰ ਆਪਾਂ ਚੰਗੀ ਤਰ੍ਹਾਂ ਗਾਜਰਾਂ ਨੂੰ ਮਿਕਸ ਕਰ ਦੇਵਾਂਗੇ ਮਸਾਲੇ ਦੇ ਨਾਲ ਅਤੇ ਲਗਾਤਾਰ ਆਪਾਂ ਹਲੇ ਇਹਨੂੰ ਇਸ ਤਰ੍ਹਾਂ ਫਰਾਈ ਕਰਾਂਗੇ, ਲਗਾਤਾਰ ਆਪਾਂ ਚਲਾਉਂਦੇ ਰਵਾਂਗੇ ਤਾਂ ਕਿ ਜਿਹੜੀਆਂ ਚੰਗੀ ਤਰ੍ਹਾਂ ਗਾਜਰਾਂ ਸਾਡੀਆਂ ਹਨ ਪੱਕ ਜਾਣ। ਹੁਣ ਆਪਾਂ ਫਲੇਮ ਨੂੰ ਹਾਈ ਕਰ ਦੇਵਾਂਗੇ ਤਾਂ ਹਾਈ ਫਲੇਮ ਉੱਪਰ ਆਪਾਂ ਲਗਾਤਾਰ ਗਾਜਰਾਂ ਨੂੰ ਹਿਲਾਉਂਦੇ ਜਾਵਾਂਗੇ। ਗਾਜਰਾਂ ਆਪਾਂ ਚੰਗੀ ਤਰ੍ਹਾਂ ਨਾਲ ਫਰਾਈ ਕਰਨੀਆਂ ਹਨ ਤਾਂ ਕਿ ਗਾਜਰਾਂ ਦਾ ਅਚਾਰ ਜਲਦੀ ਖਰਾਬ ਨਾ ਹੋਵੇ, ਇਸ ਕਰਕੇ ਇਹਨੂੰ ਲਗਾਤਾਰ ਇਸ ਤਰ੍ਹਾਂ ਆਪਾਂ ਹਿਲਾਉਂਦੇ ਜਾਵਾਂਗੇ ਅਤੇ ਫਰਾਈ ਕਰਦੇ ਜਾਵਾਂਗੇ। ਗਾਜਰਾਂ ਪਾ ਕੇ ਆਪਾਂ 5 ਤੋਂ 6 ਮਿੰਟ ਲਗਾਤਾਰ ਇਹਨੂੰ ਹਿਲਾਇਆ ਹੈ ਤਾਂ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 1/4 ਚਮਚ ਨਮਕ। ਨਮਕ ਬਹੁਤ ਜ਼ਿਆਦਾ ਨਹੀਂ ਪੈਂਦਾ ਇਸ ਅਚਾਰ ਦੇ ਵਿੱਚ ਅਤੇ ਇਹਦੇ ਵਿੱਚ ਆਪਾਂ ਕਾਲਾ ਨਮਕ ਪਾਵਾਂਗੇ 1/2 ਚਮਚ, ਇਹਦੇ ਨਾਲ ਵੀ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ।
ਚਮੇ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਕਾਲੀ ਮਿਰਚ ਦਾ ਪਾਊਡਰ ਅਤੇ ਚਮੇ ਦਾ ਚੌਥਾ ਹਿੱਸਾ ਆਪਾਂ ਧਨੀਆ ਪਾਊਡਰ ਇਹਦੇ ਵਿੱਚ ਪਾ ਦੇਵਾਂਗੇ। ਇਹ ਸਾਰੇ ਮਸਾਲੇ ਪਾਉਣੇ ਬਹੁਤ ਹੀ ਜ਼ਰੂਰੀ ਹਨ, ਫਿਰ ਹੀ ਆਪਣਾ ਅਚਾਰ ਜਿਹੜਾ ਟੇਸਟੀ ਬਣੇਗਾ। ਹੁਣ ਆਪਾਂ ਸਾਰੇ ਮਸਾਲੇ ਚੰਗੀ ਤਰ੍ਹਾਂ ਅਚਾਰ ਦੇ ਵਿੱਚ ਮਿਕਸ ਕਰ ਦੇਵਾਂਗੇ। ਅਚਾਰ ਬਣਾਉਣ ਵੇਲੇ ਹਮੇਸ਼ਾ ਹੀ ਸਟੀਲ ਦੀ ਕੜਾਹੀ ਦਾ ਯੂਜ਼ ਕਰੋ। ਜਦੋਂ ਆਪਾਂ ਅਲਮੀਨੀਅਮ ਦੀ ਕੜਾਹੀ ਯੂਜ਼ ਕਰਦੇ ਹਾਂ ਉਦੋਂ ਅਚਾਰ ਖਰਾਬ ਹੋਣ ਦੇ ਚਾਂਸਿਸ ਵੱਧ ਜਾਂਦੇ ਹਨ, ਕਿਉਂਕਿ ਆਪਾਂ ਅਚਾਰ ਵਿੱਚ ਸਿਰਕਾ, ਇਮਲੀ ਵਗੈਰਾ ਪਾਈ ਹੁੰਦੀ ਹੈ। ਇਸ ਕਰਕੇ ਹਮੇਸ਼ਾ ਹੀ ਅਚਾਰ ਨੂੰ ਸਟੀਲ ਦੀ ਕੜਾਹੀ ਵਿੱਚ ਹੀ ਬਣਾਉਣਾ ਚਾਹੀਦਾ ਹੈ। ਮਸਾਲੇ ਪਾ ਕੇ ਆਪਾਂ ਅਚਾਰ ਨੂੰ 3 ਤੋਂ 4 ਮਿੰਟ ਚੰਗੀ ਤਰ੍ਹਾਂ ਨਾਲ ਇਸ ਤਰ੍ਹਾਂ ਮਿਕਸ ਕਰਾਂਗੇ ਅਤੇ ਲਗਾਤਾਰ ਆਪਾਂ ਹਿਲਾਉਂਦੇ ਜਾਵਾਂਗੇ। ਅਚਾਰ ਨੂੰ ਹਿਲਾਉਂਦੇ ਰਹਿਣਾ ਹੈ ਜਦੋਂ ਤੱਕ ਆਪਾਂ ਹਾਲੇ ਇਹਦੇ ਵਿੱਚ ਇਮਲੀ ਨਹੀਂ ਪਾਈ, ਕਿਉਂਕਿ ਮਸਾਲੇ ਲੱਗਣ ਦਾ ਡਰ ਹੈ। ਇਸ ਕਰਕੇ ਆਪਾਂ ਚੰਗੀ ਤਰ੍ਹਾਂ ਮਸਾਲੇ ਜਿਹੜੇ ਹਨ ਪਕਾ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਕੁੱਟਿਆ ਹੋਇਆ ਜਿਹੜਾ ਗੁੜ ਹੈ ਉਹ ਪਾ ਦੇਵਾਂਗੇ ਅਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਸਿਰਕੇ ਅਤੇ ਇਮਲੀ ਦਾ ਘੋਲ ਜਿਹੜਾ ਆਪਾਂ ਤਿਆਰ ਕੀਤਾ ਸੀਗਾ ਅਤੇ ਇਹਨੂੰ ਮੈਂ ਪੁਣ ਕੇ ਰੱਖ ਲਿਆ ਸੀਗਾ, ਉਹ ਆਪਾਂ ਇਹਦੇ ਵਿੱਚ ਪਾ ਦਿੱਤਾ ਹੈ। ਹੁਣ ਆਪਾਂ ਇਹਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਹੁਣ ਇਹ ਵਾਲਾ ਸਟੈਪ ਬਹੁਤ ਹੀ ਇੰਪੋਰਟੈਂਟ ਹੈ। ਜਦੋਂ ਆਪਾਂ ਇਹਦੇ ਵਿੱਚ ਗੁੜ ਜਾਂ ਫਿਰ ਇਮਲੀ ਵਗੈਰਾ ਪਾਉਂਦੇ ਹਾਂ ਤਾਂ ਇਹਨੂੰ ਚੰਗੀ ਤਰ੍ਹਾਂ ਨਾਲ ਭੁੰਨਣਾ ਬਹੁਤ ਹੀ ਜ਼ਰੂਰੀ ਹੈ। ਚੰਗੀ ਤਰ੍ਹਾਂ ਆਪਾਂ ਇਹਨੂੰ ਰਾੜਾ ਲਗਾਵਾਂਗੇ। ਜੇ ਅਚਾਰ ਵਿੱਚ ਗੁੜ ਜਾਂ ਫਿਰ ਇਮਲੀ ਵਗੈਰਾ ਜਦੋਂ ਕੱਚੀ ਰਹਿ ਜਾਂਦੀ ਹੈ, ਚੰਗੀ ਤਰ੍ਹਾਂ ਆਪਾਂ ਨਹੀਂ ਰਾੜਦੇ, ਉਸ ਟਾਈਮ 'ਤੇ ਅਚਾਰ ਜਲਦੀ ਖਰਾਬ ਹੁੰਦਾ ਹੈ। ਇਸ ਕਰਕੇ ਆਪਾਂ ਚੰਗੀ ਤਰ੍ਹਾਂ ਰਾੜਾਂਗੇ। ਜਦੋਂ ਤੱਕ ਕਿ ਇਹ ਸਾਰਾ ਕੁਝ ਗਾੜਾ ਨਹੀਂ ਹੋ ਜਾਂਦਾ ਉਦੋਂ ਤੱਕ ਆਪਾਂ ਲਗਾਤਾਰ ਇਹਨੂੰ ਇਸ ਤਰ੍ਹਾਂ ਲਾਉਂਦੇ ਜਾਵਾਂਗੇ ਅਤੇ ਆਪਾਂ ਗੈਸ ਦੇ ਉੱਪਰ ਇਹਨੂੰ ਚੰਗੀ ਤਰ੍ਹਾਂ ਨਾਲ ਰਾੜਦੇ ਜਾਵਾਂਗੇ। ਵਿੱਚ ਵਿੱਚ ਆਪਾਂ 1-2 ਮਿੰਟ ਵਾਸਤੇ ਇਸੇ ਤਰ੍ਹਾਂ ਪਈ ਰਹਿਣ ਦੇਵਾਂਗੇ ਮੀਡੀਅਮ ਫਲੇਮ ਦੇ ਉੱਪਰ ਅਤੇ ਫਿਰ ਆਪਾਂ ਵਿੱਚ ਵਿੱਚ ਇਹਨੂੰ ਹਿਲਾਉਂਦੇ ਜਾਵਾਂਗੇ। ਚੰਗੀ ਤਰ੍ਹਾਂ ਆਪਾਂ ਅਚਾਰ ਨੂੰ ਰਾੜਾਂਗੇ। ਇਸ ਤਰੀਕੇ ਨਾਲ ਅਚਾਰ ਖਰਾਬ ਨਹੀਂ ਹੁੰਦਾ, ਥੋੜ੍ਹਾ ਸਰੋਂ ਦਾ ਤੇਲ ਮੈਂ ਜ਼ਿਆਦਾ ਪਾਇਆ ਹੈ ਜਿਸ ਵਜ੍ਹਾ ਕਰਕੇ ਅਚਾਰ ਆਪਣਾ ਲੰਬੇ ਸਮੇਂ ਤੱਕ ਜਿਹੜਾ ਹੈ ਠੀਕ ਰਹੇਗਾ, ਬਣਿਆ ਰਹੇਗਾ ਅਤੇ ਖਰਾਬ ਨਹੀਂ ਹੋਏਗਾ। ਗੁੜ ਅਤੇ ਇਮਲੀ ਪਾਉਣ ਤੋਂ ਬਾਅਦ ਅਚਾਰ ਨੂੰ ਜਿਹੜਾ ਹੈ 10 ਤੋਂ 15 ਮਿੰਟ ਤੱਕ ਚੰਗੀ ਤਰ੍ਹਾਂ ਪਕਾਉਣਾ ਬਹੁਤ ਹੀ ਜ਼ਰੂਰੀ ਹੈ। ਹੁਣ ਤੁਸੀਂ ਦੇਖ ਸਕਦੇ ਹੋ ਕਿ ਅਚਾਰ ਦੇ ਉੱਪਰ ਤੇਲ ਆਉਣਾ ਸ਼ੁਰੂ ਹੋ ਗਿਆ ਹੈ। ਇਹਦਾ ਮਤਲਬ ਸਾਡੇ ਗਾਜਰਾਂ ਜਿਹੜੀਆਂ ਹਨ ਵਧੀਆ ਤਰੀਕੇ ਨਾਲ ਪੱਕ ਚੁੱਕੀਆਂ ਹਨ ਅਤੇ ਗੁੜ ਅਤੇ ਇਮਲੀ ਵੀ ਬਹੁਤ ਚੰਗੇ ਤਰੀਕੇ ਨਾਲ ਪੱਕ ਚੁੱਕੇ ਹਨ, ਗਾੜੇ ਹੋ ਚੁੱਕੇ ਹਨ, ਤੁਸੀਂ ਦੇਖ ਸਕਦੇ ਹੋ। ਅਚਾਰ ਵਾਲੀਆਂ ਗਾਜਰਾਂ ਬਹੁਤ ਜ਼ਿਆਦਾ ਸੌਫਟ ਨਹੀਂ ਹੁੰਦੀਆਂ, ਕਿਉਂਕਿ ਆਪਾਂ ਇਹਨਾਂ ਨੂੰ ਧੁੱਪ ਵਿੱਚ ਸੁਕਾਇਆ ਹੈ। ਨਾਲੇ ਆਪਾਂ ਇਹਦੇ ਵਿੱਚ ਜਿਹੜਾ ਗੁੜ, ਇਮਲੀ ਅਤੇ ਸਿਰਕਾ ਪਾਇਆ ਹੈ ਉਹਦੇ ਨਾਲ ਜਿਹੜੀਆਂ ਗਾਜਰਾਂ ਸੌਫਟ ਨਹੀਂ ਹੋਣਗੀਆਂ। ਅਚਾਰ ਵਾਲੀਆਂ ਗਾਜਰਾਂ ਥੋੜ੍ਹੇ ਕਰੰਚੀ ਹੀ ਵਧੀਆ ਲੱਗਦੀਆਂ ਹਨ, ਤੁਸੀਂ ਦੇਖ ਸਕਦੇ ਹੋ। ਅਚਾਰ ਬਹੁਤ ਹੀ ਵਧੀਆ ਕੰਸਿਸਟੈਂਸੀ ਆ ਗਈ ਹੈ, ਅਚਾਰ ਬਹੁਤ ਹੀ ਵਧੀਆ ਸਾਡਾ ਪੱਕ ਕੇ ਤਿਆਰ ਹੋ ਗਿਆ ਹੈ, ਇੱਕਦਮ ਗਾੜਾ ਅਚਾਰ ਬਣਿਆ ਹੈ। ਹੁਣ ਆਪਾਂ ਅਚਾਰ ਨੂੰ ਚੰਗੀ ਤਰ੍ਹਾਂ ਠੰਡਾ ਕਰਾਂਗੇ। ਠੰਡਾ ਹੋ ਕੇ ਅਚਾਰ ਬਹੁਤ ਹੀ ਵਧੀਆ ਬਣ ਜਾਏਗਾ ਅਤੇ ਸਾਰੇ ਮਸਾਲੇ ਜਿਹੜੇ ਹਨ ਅਚਾਰ ਦੇ ਵਿੱਚ ਰਚ ਮਿਚ ਜਾਣਗੇ। ਹੁਣ ਅਚਾਰ ਨੂੰ ਪਏ ਨੂੰ 2 ਘੰਟੇ ਹੋ ਚੁੱਕੇ ਹਨ, ਅਚਾਰ ਬਹੁਤ ਹੀ ਵਧੀਆ ਬਣਿਆ ਹੈ, ਤੇਲ ਅਚਾਰ ਦੇ ਉੱਪਰ ਆ ਗਿਆ ਹੈ, ਬਹੁਤ ਹੀ ਮਸਾਲੇਦਾਰ ਵਧੀਆ ਅਚਾਰ ਬਣ ਕੇ ਤਿਆਰ ਹੋਇਆ, ਤੁਸੀਂ ਦੇਖ ਸਕਦੇ ਹੋ। ਇਸ ਤਰੀਕੇ ਨਾਲ ਬਣਿਆ ਹੋਇਆ ਅਚਾਰ ਜਲਦੀ ਖਰਾਬ ਨਹੀਂ ਹੁੰਦਾ ਅਤੇ ਹੁਣ ਆਪਾਂ ਅਚਾਰ ਨੂੰ 1 ਕੰਟੇਨਰ ਦੇ ਵਿੱਚ ਪਾ ਲਵਾਂਗੇ। ਤੁਸੀਂ ਇਹਨੂੰ ਜਦੋਂ ਵੀ ਸਟੋਰ ਕਰਨਾ ਹੈ 1 ਕੱਚ ਦੇ ਡੱਬੇ ਵਿੱਚ ਪਾ ਕੇ ਹੀ ਸਟੋਰ ਕਰੋ ਅਤੇ ਫਰਿੱਜ ਵਿੱਚ ਰੱਖ ਦਿਉ। ਫਰਿੱਜ ਵਿੱਚ ਅਚਾਰ ਜਲਦੀ ਖਰਾਬ ਨਹੀਂ ਹੁੰਦਾ, 1 ਸਾਲ ਤੱਕ ਤੁਹਾਡਾ ਅਚਾਰ ਬਿਲਕੁਲ ਖਰਾਬ ਨਹੀਂ ਹੋਏਗਾ। ਬਹੁਤ ਹੀ ਵਧੀਆ ਅਚਾਰ ਬਣਿਆ, ਤੁਸੀਂ ਦੇਖ ਸਕਦੇ ਹੋ। ਕਲਰ ਬਹੁਤ ਹੀ ਵਧੀਆ ਆਇਆ ਹੈ, ਜਿੰਨਾ ਦੇਖਣ 'ਚ ਵਧੀਆ ਹੈ ਖਾਣ 'ਚ ਉਸ ਤੋਂ ਵੀ ਜ਼ਿਆਦਾ ਟੇਸਟੀ ਹੈ। ਜੇ ਤੁਸੀਂ ਮੇਰੇ ਦੱਸੇ ਹੋਏ ਤਰੀਕੇ ਨਾਲ ਇੱਕ ਵਾਰੀ ਇਹ ਅਚਾਰ ਬਣਾ ਲਿਆ ਤਾਂ ਹਮੇਸ਼ਾ ਇਸੇ ਤਰ੍ਹਾਂ ਹੀ ਬਣਾਓਗੇ। ਇੰਨਾ ਜ਼ਰਾ ਟੇਸਟੀ ਅਚਾਰ ਬਣਦਾ ਹੈ, ਜਿੰਨਾ ਦੇਖਣ 'ਚ ਵਧੀਆ ਹੈ ਖਾਣ 'ਚ ਉਸ ਤੋਂ ਵੀ ਜ਼ਿਆਦਾ ਟੇਸਟੀ ਹੈ। ਇੱਕ ਵਾਰੀ ਅਚਾਰ ਦੀ ਰੈਸਪੀ ਜ਼ਰੂਰ ਟਰਾਈ ਕਰਨਾ ਅਤੇ ਫਿਰ ਮੈਨੂੰ ਦੱਸਣਾ ਕਿ ਤੁਹਾਡਾ ਅਚਾਰ ਕਿਸ ਤਰ੍ਹਾਂ ਬਣਿਆ। ਤਾਂ ਫਿਰ ਮਿਲਦੇ ਕਿਸੇ ਇਸ ਤਰ੍ਹਾਂ ਦੀ ਹੋਰ ਇੰਟਰਸਟਿੰਗ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।